सारी रात में जाग देने नुकसान हुंदा सी भरपाई करांगे भरपाई हुण 20 लाख दा नुकसान होया करो साडी भरपाई भाई ने थोड़े ते नंबरदार जी परचा दर्ज होगा समझ गए साफ कह रहे हैं सारी मार्केट दे साफ कह रहे हैं आज तुसी देख रहे हो मालवा एमबी टीवी ते मैं गुरविंदर सिंह रोमी। बीती रात चोरां ने इको मालक दियां दो दुकानां नूं निशाना बनाया है। सीसीटीवी फुटेज तुसी देख रहे हो। तुहानूं जानकारी दे दिए कि भवानीगढ़ दे नवें बस अड्डे ते स्थित टायरां दी दुकान च बीती रात जो कि जानकारी मिली है कि सवेरे 3:30 बजे तो बाद दी जानकारी मिल रही है कि चोर आउंदे ने ते दुकान दे जिंदे तोड़ के महंगे टायर ने जिहड़े ट्रक ते दद के रबू चक्कर हो जांदे ने। जदों दुकानदारां नूं पता लगदा नेड़े दे दुकानदारां दी कॉल जांदी है ते दुकानदार पहुंचदे ने देखदे ने कि वड्डा नुकसान हो गया उत्थे ही ओह जानकारी दिंदे ने कि पुलिस आउंदी है जांच पड़ताल आरंभ हो जाती है ते जदों ओह घर जाण लगदे ने फिर दूसरी दुकान तो सुनेहा आउंदा है कि दूसरी दुकान ते भी चोरी हो गई है। सो अज भवानीगढ़ दीआं इह तस्वीरां तुहानूं दिखा रहे हां। शर्मा टायर दीआं दोवें दुकानां ते टायर चोरी होए ने। जानकारी मिली है कि 250 दे करीब टायर चोरी होए ने जिस दे विच ट्रैक्टर ते कारां दे टायर सी जो महंगे सी चोरी होए ने। उत्थे ही दुकानदार जो उन्होंने चौकीदार रखे उहदे नाल नाराज नज़र आ रहे ने। दुकानदारों का कहना है कि जेकर चौकीदार मौजूद हुंदा तां इह चोरी नहीं होनी सी। उत्थे ही चौकीदार का कहना है कि जदों 3 बजे तो बाद मौसम खराब हो जाता है ते उहदी सेहत भी खराब हुंदी है तां उह घर चला जाता है। सो उही टाइम चुनिया गया 3 बजे तो बाद दा दस्सिया जा रहा है। जानकारी मिली है कि चोर वड्डी मात्रा दे विच जिहड़े टायर ने उह चोरी करके एक ट्रक दे विच लद के लै गए ने। सो वड्डा नुकसान होया दुकानदारां दा। दुकानदार दा गुस्सा जिहड़ा उह चौकीदार ते वी फुटिया पहिलां सुणदे आ दुकानदारां दा की कहना। आ जाओ रात नूं दुकान ते जी भी चोरी हो गई सी जी। इह दुकान ते भी इक साडी उधर नवीं दुकान ते शिफ्ट करन आती असी दोनों दुकानां ते चोरी हो गई सी। किन्ना क नुकसान होया जी? ट्रैक्टर दे कार दे काफ़ी ज़्यादा टायर चक्के गए ने। गिनती है जी किन्ने चक्के? लगभग 250 टायर तो कार का। अच्छा। और ट्रैक्टर के बड़े टायर भी ने। ट्रैक्टर के मोटे टायर भी ने दोनों दुकानों पर। हाँ जी दोनों। टोटल 350 टायर टोटल। हाँ टोटल। हाँ जी किन्ने का नुकसान कहने दे शक है ਗੱਡੀ ਸੀਗੀ ਜੀ ਟੈਂਪੂ ਜਾਂ ਗੱਡੀ ਸੀਗੀ ਜੀ ਉਹ 'ਚ ਸੀਸੀਟੀਵੀ ਚੈੱਕ ਕਰਿਆ ਜੀ। ਠੀਕ ਹੈ। ਹਾਂਜੀ ਕਿੰਨੇ ਕੁ ਵਜੇ ਦੀ ਘਟਨਾ? ਰਾਤ 2 ਵਜੇ ਦੀ। ਚੌਂਕੀਦਾਰ ਵੀ ਹੈਗਾ ਸੀ ਚੌਂਕੀਦਾਰ ਨੂੰ ਉਹ ਕਹਿੰਦਾ ਮੈਂ ਜੀ ਚਲਾ ਗਿਆ ਸੀਗਾ ਜੀ 2 ਵਜੇ। ਹਾਂ ਜੀ ਕੰਮ ਹੋ ਗਿਆ ਸੀ ਮੈਂ ਚਲਾ ਗਿਆ। ਮੇਰਾ ਨਾਮ ਮਨੀਸ਼ ਕਰਦਾ ਜੀ। ਕੱਲ ਮੇਰੇ ਦੋਸਤ ਹੈ ਜੀ ਮਹੇਸ਼ ਸ਼ਰਮਾ ਜੀ ਨੇ ਸ਼ਰਮਾ ਟਾਇਰ ਹਾਊਸ ਨਾਂ ਦੇ ਨਾਲ ਦੁਕਾਨ ਲਈ ਇਹਨਾਂ ਦੇ ਰਾਤ ਚੋਰੀ ਹੋਈ ਹੈ ਜੀ ਦੋਨੋਂ ਦੁਕਾਨਾਂ 'ਤੇ। ਇਹ ਜਿਹੜੀ ਆਪਾਂ ਜਿੱਥੇ ਖੜ੍ਹੇ ਹਾਂ ਇਸ ਟਾਈਮ ਇਹ ਪੁਰਾਣੀ ਦੁਕਾਨ ਜਿੱਥੇ ਪੁਰਾਣਾ ਕਰਦੇ ਸੀ ਕੰਮ ਪਹਿਲਾਂ ਇਹ ਅਤੇ ਇਹਨਾਂ ਨੇ ਮਹੀਨੇ ਕੁ ਨੂੰ ਦੂਜੀ ਜਿਹੜੀ ਨਵੀਂ ਦੁਕਾਨ ਬਣਾ ਦਿੱਤੀ ਸ਼ਿਫਟ ਹੋਣਾ ਸੀਗਾ। ਅਸੀਂ ਸਵੇਰੇ ਇਹਨਾਂ ਦਾ ਫੋਨ ਆਇਆ ਕਿਸੇ ਨੇ ਬੰਦੇ ਨੇ ਕਿਹਾ ਵੀ ਤੁਹਾਡੇ ਭਾਈ ਵੀ ਚੋਰੀ ਹੋ ਗਈ ਸ਼ਟਰ ਚੱਕਿਆ ਪਿਆ।
ਅਸੀਂ ਉਧਰੀ ਦੁਕਾਨ ਤੇ ਗਏ ਉੱਥੇ ਘੱਟੋ ਘੱਟ ਲੜ ਵੀ ਇਹਨਾਂ ਦੇ ਕਾਰਾਂ ਦੇ ਟਾਇਰ ਪਏ ਸੀਗੇ ਹੋਣਗੇ ਤਾਂ ਜਦ 125-150 ਟਾਇਰ ਕਾਰਾਂ ਦਾ ਉਹ ਸਾਰੇ ਚੋਰੀ ਹੋ ਗਿਆ ਜੀ ਉਹ ਸ਼ਟਰ ਨੀਚੋਂ ਉਹਨਾਂ ਨੇ ਵੱਢ ਕੇ ਚੱਕੇ ਮਤਲਬ ਚੱਕ ਕੇ ਉੱਥੋਂ ਦਾਰਾ ਲੈ ਗਈ ਇੱਕ ਟਾਇਰ ਪਿਆ ਸੀ ਟਰੈਕਟਰ ਦਾ ਉਹ ਨਹੀਂ ਚੱਕਿਆ ਗਿਆ ਉਹਨੂੰ ਕਿਉਂਕਿ ਨਿਕਲਿਆ ਨਹੀਂ ਉਹਨਾਂ ਤੋਂ ਸ਼ੀਸ਼ੇ ਲੱਗੇ ਸੀਗੇ ਕਰਕੇ ਅਸੀਂ ਉੱਥੇ ਖੜ੍ਹੇ ਰਹੇ ਉਹਦੇ ਬਾਅਦ ਪੁਲਿਸ ਨੂੰ ਬੁਲਾ ਲਈ ਪੁਲਿਸ ਨੇ ਆਪਣੇ ਦੇਖੀ ਕਾਰਵਾਈ ਸ਼ੁਰੂ ਕਰੀ 9:30 ਦੀ ਗੱਲ ਹੈ ਦੁਬਾਰੇ ਅਸੀਂ ਚਲੋ ਆਪਣੇ ਘਰੋਂ ਜਾਣ ਲੱਗੇ ਵੀ ਚਲੋ ਦੁਬਾਰੇ ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈ ਇੰਨੇ ਨੂੰ ਦੂਜੀ ਦੁਕਾਨ ਵਾਲੇ ਬੰਦੇ ਕਿਸੇ ਗੁਆਂਢੀ ਦਾ ਫੋਨ ਆਇਆ ਵੀ ਭਾਈ ਤੁਹਾਡੇ ਇੱਧਰ ਵੀ ਚੋਰੀ ਹੋ ਗਈ ਇੱਧਰ ਵੀ ਅਸੀਂ ਆ ਕੇ ਦੇਖਿਆ ਦੋਨੋਂ ਇਹ ਡਬਲ ਸ਼ਟਰ ਵਾਲੀ ਦੁਕਾਨ ਹੈ ਪਹਿਲਾਂ ਮੂਹਰੇ ਸ਼ਟਰ ਹੈ ਉਹਦੇ ਬਾਅਦ ਮਗਰ ਸ਼ਟਰ ਹੈ ਉਹਦੀ ਅਤੇ ਦੋਨੋਂ ਸ਼ਟਰ ਬਿਲਡਿੰਗ ਵਾਲੇ ਵੱਡੇ ਪਏ ਸੀਗੇ ਜਿਹੜੇ ਚੰਗੀ ਤਰ੍ਹਾਂ ਵੱਢ ਕੇ ਉਸ ਤੋਂ ਬਾਅਦ ਨਾਲ ਅਸੀਂ ਨਾਲ CCTV ਕੈਮਰਾ ਚੱਕ ਰਿਹਾ ਉੱਥੇ 3:30 ਉਹਨਾਂ ਦੇ ਜੋ ਕੈਮਰੇ ਦੇ ਵਿੱਚ ਆਇਆ 3:15 ਇੱਕ ਟਰੱਕ ਆ ਕੇ ਖੜ੍ਹਿਆ ਉਹਨਾਂ ਨੇ ਉਹਦੇ ਵਿੱਚ ਚੋਰੀ ਕਰੀ ਹੈ ਜੀ ਉਸ ਤੋਂ ਬਾਅਦ ਉਹਨਾਂ ਨੇ ਨਾਲ ਵਾਲੀ ਦੁਕਾਨ ਦੇ ਮੂਹਰੇ ਤਰਪਾਲ ਵੀ ਲਾਈ ਹੈ ਕੱਪੜਾ ਜਿਹਾ ਬੰਨਿਆ ਕੁਛ ਵੀ ਨਾਲ ਕਿਸੇ ਨੂੰ ਨਾ ਦੇਖੇ ਅਤੇ ਉਹ 4:15 ਦੇ ਕਰੀਬ ਉਹ ਲੈ ਗਏ ਘੱਟੋ ਘੱਟ ਜੀ 15-20 ਲੱਖ ਦਾ ਇਹਦਾ ਨੁਕਸਾਨ ਹੋ ਗਿਆ ਘੱਟੋ ਘੱਟ ਚੌਕੀਦਾਰ ਕੇ ਕਿੰਨੇ ਵਜੇ ਜਾਂਦਾ ਸੀ ਤੇ ਉਹ ਰਾਤ ਚੌਕੀਦਾਰ ਦਾ ਟਾਈਮ ਹੈ ਜੀ 5-6 ਵਜੇ ਸਵੇਰੇ ਜਾਣ ਦਾ ਜਦ ਤੱਕ ਦੁਕਾਨਾਂ ਮੂੰਹ ਨੇਰਾ ਖਤਮ ਨਹੀਂ ਹੁੰਦਾ ਜਾਂ ਚਾਨਣਾ ਨਹੀਂ ਚੜ੍ਹਦਾ ਦਿਨ ਨਹੀਂ ਚੜ੍ਹਦਾ ਅਤੇ ਇਹ ਕਹਿੰਦਾ ਮੈਨੂੰ ਕੱਲ੍ਹ ਕੰਮ ਹੋ ਗਿਆ ਸੀ ਵੀ ਦੱਸਦੇ ਵੀ 2:30 ਵਜੇ ਘੇਰੇ ਚ ਲੱਗਦੇ ਵੀ ਜਿਵੇਂ ਚੌਕੀਦਾਰ ਜਿਹੜੀਆਂ ਗੱਲਾਂ ਨੇ ਜੀ ਹੁਣ ਸ਼ੱਕ ਦੇ ਘੇਰੇ ਚ ਗੱਲ ਸਾਬਤ ਕਰਦੀਆਂ ਨੇ ਸਾਰੀਆਂ ਇੱਕ ਰਾਤ 24 ਘੰਟੇ ਨਾਕਾ ਲੱਗਿਆ ਪੁਲਿਸ ਦਾ ਤੁਹਾਡੇ ਵੀ ਇੱਥੇ 100 ਮੀਟਰ ਦੀ ਦੂਰੀ ਤੇ ਨਾਕਾ ਲੱਗਿਆ ਹੋਇਆ ਹਾਂਜੀ ਤੁਹਾਨੂੰ ਕੀ ਲੱਗਦਾ ਵੀ ਪੁਲਿਸ ਨੇ ਇੱਧਰ ਧਿਆਨ ਨਹੀਂ ਦਿੱਤਾ ਜਾਂ ਕਿੱਦਾਂ ਜਾਂ ਤਾਂ ਦੇਖੋ ਜੀ ਉਹ ਜਿਹੜਾ ਹੁਣ ਘੱਲੂਗਾਰਾ ਹਫ਼ਤਾ ਚੱਲ ਰਿਹਾ ਹੈ ਉਹਦੇ ਕਰਕੇ ਪੁਲਿਸ ਦਾ ਧਿਆਨ ਉਹਦੇ ਪਰ ਜ਼ਿਆਦਾ ਹੈ ਹੈਗਾ ਤਾਂ ਮੈਨੂੰ ਪਤਾ 100 ਮੀਟਰ ਦੀ ਨਾਕਾ ਲੱਗਿਆ ਹੋਇਆ ਤੁਹਾਨੂੰ ਲੱਗਦਾ ਨਹੀਂ ਹੌਸਲੇ ਬੁਲੰਦ ਹੋ ਗਏ ਚੋਰਾਂ ਦੇ ਵੀ ਇੱਕ ਪਾਸੇ ਨਾਕਾ ਲੱਗਿਆ ਹੋਇਆ ਪੁਲਿਸ ਦਾ ਨਾਲ ਦੀ ਨਾਲ ਇੱਧਰ ਚੋਰੀ ਚੋਰਾਂ ਦੇ ਹੌਸਲੇ ਤਾਂ ਬੁਲੰਦ ਨੇ ਜੀ ਦੇਖੋ ਨਹੀਂ ਆਈਡੀਆ ਘਟਨਾ ਦੋਏ ਦੁਕਾਨਾਂ ਤੇ ਚੋਰੀਆਂ ਹੋਣਾ ਹੌਸਲੇ ਬੁਲੰਦ ਵਾਲੀ ਕੀ ਮੰਗ ਕਰਦੇ ਹੋ ਮੰਗ ਅਸੀਂ ਤਾਂ ਪ੍ਰਸ਼ਾਸਨ ਤੋਂ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਵੀ ਇਹਨਾਂ ਦਾ ਚੋਰੀ ਦਾ ਜਲਦੀ ਜਲਦੀ ਕੱਢਿਆ ਜਾਵੇ ਹੱਲ ਤੇ ਇਹਨਾਂ ਨੂੰ ਬਣਦਾ ਇਹਨਾਂ ਦਾ ਹੱਕ ਦਿੱਤਾ ਜਾਵੇ ਮੰਗਲ ਸਿੰਘ ਜੀ ਕਿਹੜੀ ਸਕਿਉਰਟੀ 'ਚ ਕੰਮ ਕਰਦਾ ਤੂੰ ਮੈਂ AG ਸੀ ਹੈਂ AG ਫਿਰ ਲਵੇ ਕਿੰਨੀਆਂ ਦੁਕਾਨਾਂ ਦਾ ਜਿਹੜੀ ਚੌਂਕੀਦਾਰੀ ਆ ਮੇਰੇ ਲਵੇ 5 ਦੁਕਾਨਾਂ ਇਹ ਨੇ ਜੀ 4-5 ਤੇ MR ਵਾਲਾ ਵੀ ਜਿਆਦਾ ਜਿੱਥੇ ਮੈਂ ਬੈਠਦਾ ਜਿਹੜੇ ਪਰਲੇ ਸ਼ਰਮਾ ਟਾਇਰ ਹਾਊਸ ਤੇ ਉਧਰ ਨਹੀਂ ਹੈ ਜੀ ਮੇਰੀ ਇੱਧਰ ਸ਼ਰਮਾ ਟਾਇਰ ਹਾਊਸ ਹੈ ਰਾਤ ਇੱਥੇ ਚੋਰੀ ਹੋ ਗਈ ਹਾਂ ਮੈਂ ਮੇਰੀ ਡਿਊਟੀ ਤੇ ਵੀ ਤਾਂ ਕੁਝ ਠੀਕ ਪਹਿਲਾਂ ਮੇਰੀ ਪੂਰੀ ਗੱਲ ਸੁਣੋ ਇਹਦੀ ਡਿਊਟੀ ਤੁਸੀਂ ਕੀਤੀ ਆ ਕਿ ਨਹੀਂ ਕੀਤੀ ਮੈਂ ਡਿਊਟੀ ਕੀਤੀ ਇਹ ਟਰੱਕ ਕੋਲ ਤੜਕੇ 4:30-3 ਵਜੇ ਦੇ ਕਰੀਬ ਜੀ ਉਦੋਂ ਬਾਅਦ ਦੇ ਵਿੱਚ ਟਰੱਕ ਦੀ ਮਤਲਬ ਜ਼ਿੰਮੇਵਾਰੀ ਠੀਕ ਹੈ ਭਰਪੂਰ ਸਿੰਘ ਵੀ ਸੀਗਾ ਮੁੰਡਾ 12 ਵਜੇ ਹੋ ਗਿਆ 10:15 ਦੇ ਗਏ ਨੇ ਦੁਕਾਨ ਬੰਦ ਕਰਕੇ 11:30-12 ਵਜੇ ਦਾ ਮੁੰਡਾ ਆਹ ਗੁਲਾਬ ਦਾ ਮੁੰਡਾ ਚੇਲੇ ਗਏ ਨੇ ਜਿਹੜੇ ਠੀਕ ਹੈ ਜੀ ਰਾਤ ਹਾਂਜੀ ਹਾਂ ਅਤੇ ਉਹਦੇ ਬਾਅਦ ਦੇ ਵਿੱਚ 11:30-11 ਵਜੇ ਮੇਰੇ ਲਈ ਮੁੰਡਾ ਉਹ ਟਰੱਕ ਵਾਲਾ ਸੀਗਾ ਉਹ ਟਰੱਕ ਦੱਸੀ ਚੱਲ ਠੀਕ ਹੈ ਜੀ ਉਹ ਮੇਰੇ ਲਵੇ ਬੈਠਾ ਰਿਹਾ ਠੀਕ ਹੈ ਉਹ ਮੇਜ਼ ਪਿਆ ਸਾਹਮਣੇ ਕੁਛ ਮੀਂਹ ਦਾ ਮਾਹੌਲ ਇਹ ਮੈਨੂੰ ਬੈਠਣ ਨੂੰ ਜੀ ਮੈਂ ਕੋਈ ਨੀ ਦੱਸ ਕੇ ਕਿਸੇ ਨੂੰ ਗਿਆ ਐਵੇਂ ਮੈਂ ਕਹਿ ਦਾ ਜੀ ਉਹ ਕੀ ਕੰਮ ਆ ਉਹਦਾ ਸਕਿਉਰਟੀ ਪ੍ਰੋਵਾਈਡ ਕਰਾਉਂਦੇ ਸਕਿਉਰਟੀ ਪ੍ਰੋਵਾਈਡ ਆ ਇਹ ਜਿਹੜੇ ਸ਼ਰਮਾ ਟਾਇਰ ਹਾਊਸ ਤੇ ਚੋਰੀ ਹੋਈ ਆ ਇਹਦੀ ਸਕਿਉਰਟੀ ਤੁਹਾਡੀ ਜ਼ਿੰਮੇਵਾਰੀ ਆ ਨਹੀਂ ਦਿੱਤੀ ਹੋਈ ਸੀ ਜ਼ਿੰਮੇਵਾਰੀ ਤੁਹਾਨੂੰ ਕਿੰਨੀ ਗੱਲਾਂ ਆਵਾਂਗੇ ਜੀ ਹੁਣ ਗੱਲ ਤਾਂ ਵੀ ਰਾਤ ਬੰਦਾ ਕਹਿੰਦਾ ਮੈਂ ਬਿਮਾਰ ਹੋ ਗਿਆ ਜੀ ਕਹਿੰਦਾ 3-4 ਵਜੇ ਮੈਂ ਕਹਿੰਦਾ ਚਲਾ ਗਿਆ ਕਣੀਆਂ ਪੈ ਰਹੀ ਸੀ ਉਹਰੇ ਕਹਿੰਦਾ ਕੋਈ ਇੰਤਜ਼ਾਮ ਹੈ ਨਹੀਂ ਬੈਠਣ ਦਾ ਕਿੰਨੀ ਵਾਰੀ ਇਹਨਾਂ ਨੂੰ ਕਿਹਾ ਸੀ ਵੀ ਇੰਤਜ਼ਾਮ ਕਰ ਦਿਓ ਬੰਦੇ ਦਾ ਇਹਨਾਂ ਨੇ ਕਰਿਆ ਨਹੀਂ ਉਹ ਕਹਿੰਦੇ MR ਏਜੰਸੀ ਦੇ ਨਾਲ ਸ਼ੈੱਡ ਪਿਆ ਕਹਿੰਦੇ ਉੱਥੇ ਬੈਠ ਸਕਦਾ ਸੀ ਰਾਤ ਨੂੰ ਸਕਿਉਰਟੀ ਗਾਰਡ ਹੈ ਪਤਾ ਨਹੀਂ ਜੀ ਇਹਨਾਂ ਨੂੰ 9000 ਵਾਲੇ 9000 ਰੁਪਏ ਨਹੀਂ ਨਹੀਂ 9000 ਕੋਈ ਨਹੀਂ ਦਿੰਦੇ ਜੀ ਇਹ ਪਹਿਲਾਂ 7500 ਦਿੰਦੇ ਸੀ ਆ ਪਿਛਲੇ ਮਹੀਨੇ ਨੇ 8000 ਰੁਪਏ ਕਰੇ ਠੀਕ ਹੈ ਨਹੀਂ ਫਿਰ ਤਾਂ ਹੀ ਲਾਪਰਵਾਹੀ ਆਈ ਇਹ ਸਾਹਮਣੇ ਵੀ ਇਹਨਾਂ ਨੇ ਕਟਾਇਆ ਨਹੀਂ ਅਸੀਂ ਕਟਾਉਣ ਦੀ ਨਹੀਂ ਅਸੀਂ ਤਾਂ ਕਿਹਾ ਸੀ ਕਿੰਨੀ ਵਾਰੀ ਵੀ ਵਧਾ ਦਿਓ ਜੀ ਵੀ ਬੰਦਾ ਉਧਰ ਨੂੰ ਹੋਰ ਵੀ ਜੇ ਬੰਦਾ ਮਿਲ ਲਾ ਇਹ ਕਹਿੰਦੇ ਨਹੀਂ ਵੀ ਅਸੀਂ ਇੰਨੇ ਕਿ ਦੇ ਸਕਦੇ ਆ ਤੁਸੀਂ ਇੰਨੇ 5000 ਲੈਂਦੇ ਤਾਂ 8000 ਲੈਂਦਾ ਜਦੋਂ ਚੌਕੀਦਾਰੀ ਹੋ ਗਿਆ ਨਹੀਂ ਸਾਨੂੰ ਕੋਈ ਜ਼ਿੰਮੇਵਾਰੀ ਤਾਂ ਬਣੇਗੀ ਨਾ ਇਹ ਜਵਾਬ